सो हे गाइस वेलकम बैक टू एकलो चैनल ते एक बार दादा फिर तो स्वागत है मेरे चैनल ते अस्सलाम वालेकुम राम राम हर हर महादेव ते आज असी आए आ केशवधाम हां जी आही ते अच्छा महादेव जी दे आपा दर्शन करांगे तानू भी नाल करावांगे ते जी दादो किथे आए आपा किथे आए सी दादू दादू यार मर दादू वो चलिए के दादू दादू क्या कहत क्या दसने ते आ गए क्या बोले ना आदि जगह संजय तो सीधा क्या बोले ना आदि जगह गुरदासपुरी लगना जी इतने नहीं लगाना इतने मतलब भी आप दर्शन करने आए महादेव जी के जिदा आप दर्शन करते हैं तुम भी नाल करवाने पहले तुम मैं इतनी लोकेशन दिखा दी दिखाओ भाजी लोकेशन चेक करो सो गाइस अब हम थोड़ी देर तक इधर चलेंगे इधर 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 संजू वीर स्पीड बड़ी उची जी संजू वीर अपने आप आ गए संजू तेरे साथी आ गए फोन घुट के फड़ ला फोन घुट के पकड़ लो जी मुड़ के फोन हाड़ के फर्क आप सेल्फी लेंदा पया ओए दसो तुम मेरा ट्रैवल वाला ब्लॉग वधिया लगता है जो घर मैं बनानी नॉर्मल डेली रूटीन अमन हूं तो आपे थले जाई जाने आंदे वरी किदां आना मैनू डर मेरा बूथा अपन हो गया तुहानू चक के लै के जाइए अं आप मिनता ना आने दीपू भा आप भी आया सही तरह बड़ी पिछे रह गए चल अ पैर फटी दी रख उधर ना की ते फटी दी रख फटी दी उपर हां ते पैर रख फटी दी उपर ओ भाई थले गाइस आप आई एक मिनट गाइस आप आई आए हैं पीछे वाले पता नहीं किथे गए ਸਾਡੇ आहो चरण लगे ਸਾਨੂੰ ਵੀ ਔਖਾ ਹੋਣਾ ਵਾ ਤੈਨੂੰ ਵੀ ਔਖਾ ਹੋਣਾ ਯਾ ਤੂੰ ਬੜਾ ਬਣਾਣੇ ਆ ਚੱਲ ਆ ਪਾਗ ਦਿੰਦੇ ਨੇ ਤੁਹਾਨੂੰ ਵੀਰ ਹੋਣਾ ਲੱਗ ਲੱਗ ਕੇ ਆਣ ਲਾ ਵੇਰ ਚ ਜਾਣਵੇ ਕਿ ਨਹੀਂ ਕਹਿੰਦਾ ਭਾਜੋ ਦੀ ਕਹਿੰਦਾ ਪਹਾੜੀ ਤੇ ਪੱਥਰ ਮਾਰਾ ਪਹਾੜੀ ਦੇ ਥੱਲੇ ਆ ਜੇ ਮਾਰਾ ਜੇ ਤੂੰ ਮਾਰਵੇ ਤੇ ਕਿਹੜਾ ਜਦਾ ਤਾਂ ਹੁੰਦਾ ਹੈ ਉਹ ਨਾ ਤੇਰੀ ਮਾਂ ਜੇ ਵਿੱਚ ਨਹੀਂ ਪਾਉਂਦੀ ਛੋਟੀ ਹੈ ਜੇਬ ਕਦਾ ਹੈ ਕੋਣੀ ਤੇ ਕੋਣੀ ਪੁੱਜਾ
ਗਾਇਸ ਥੋੜਾ ਵਲੌਗ ਇਦਾਂ ਕਰਦੀ ਭੂਆ ਇਧਰ ਆ ਮੰਮੀ ਨੂੰ ਕਿੰਨੇ ਵੀ ਭੂਆ ਇਧਰ ਆਈ ਯਾਰ ਅੰਦਰ ਆ ਰਹੀ ਯਾਰ ਤੂੰ ਕੀ ਭੂਆ ਆ ਗਈ ਲੱਗਦਾ ਆ ਫਿਰ ਲੈਣਾ ਪਰ ਅਸੀਂ ਜਾਣਾ ਕਿੱਥੇ ਅੱਗੇ ਤੇ ਕੋਈ ਮੰਦਿਰ ਲੱਭਦਾ ਨਹੀਂ ਗਿਆ ਆਪੇ ਲੱਭ ਜੇਗਾ ਜ਼ਰੂਰ ਲੱਭੇਗਾ ਉਹ ਵੇ ਸੰਧੂ ਸੰਧੂ ਆ ਕੀ ਕਰਨਿਆ ਤੂੰ ਆਪਣੀ ਵੋਟੀ ਵੇਖਣਾ ਚਾਂਦ ਵਾਲੇ ਕੀ ਜਿੱਤਰ ਨੂੰ ਦੇਖ ਰਿਹਾ ਕਿੱਦਾਂ ਕੰਬਦੀ ਆ ਮਮਾ ਤੱਕ ਲੋਕੇ ਮੇਰੀ ਆਪ ਕੰਬਦੀ ਆ ਹਾਂ ਵੇ ਮੇਰੀ ਵੀ ਕੰਬਦੀ ਅਜੇ ਇੱਕ ਜਿਹਾ ਖਲੋ ਜੇ ਥੱਲੇ ਨੂੰ ਹੁੰਦੇ ਆ ਹਨਾ ਇੱਕ ਜਿਹਾ ਖਲੋ ਅੱਡਾ ਉਹਦੀ ਜੇ ਥੱਲੇ ਨੂੰ ਹੁੰਦੇ ਆ ਆਏ ਹਨ ਆਉਂ ਗਾਇਸ ਬਸ ਮੰਜ਼ਿਲ ਤੇ ਪਹੁੰਚ ਗਿਆ ਇੱਧਰ ਮੈਨੂੰ ਆਪ ਨੂੰ ਪਤਾ ਲੱਗਾ ਗਿਆ ਆਏ ਹੋਏ ਉਹ ਆ ਪੌੜੀ ਥੱਲੇ ਇੱਧਰ ਪਰ ਮੰਦਿਰ ਕਿੱਥੇ ਆ ਭਈ ਜਾਣਾ ਕਾ ਹੈ ਪੰਜਾਬੀ ਹੈ ਤੂੰ ਐਵੇਂ ਹਿੰਦੀ ਮਾਰੀ ਜਾਂਦਾ ਪੰਜਾਬੀ ਹੈ ਅੱਛਾ ਅੱਛਾ ਉਹਨਾਂ ਦੇ ਨਾ ਗਏ ਉਹ ਤੂੰ ਘਰ ਭਾਲ ਗਿਆ ਪਤਾ ਨਹੀਂ ਲੱਗਿਆ ਹਰ ਮੈਂ ਭਈਆ ਭਾਲ ਕਰਕੇ ਆਇਆ ਹੁਣ ਇਹਦੇ ਹਰ ਮੈਂ ਚਲ ਗਿਆ ਪਤਾ ਨਹੀਂ ਲੱਗਿਆ ਕੀ ਸਾਜੀ ਕੀ ਕਹਿ ਲਿਆ ਯਾ ਦੱਸੋ ਇਹਨੂੰ ਦੱਸੋ ਮਾੜਾ ਯਾਰ ਭਈਆ ਮੈਂ ਵੀ ਨਹੀਂ ਨਹੀਂ ਯਾਰ ਭਈਆ ਭਈਆ ਨਹੀਂ ਦੇਖੋ ਮੰਮੀ ਡੈਡੀ ਹੌਲੀ ਹੌਲੀ ਵਿਚਾਰੇ Hi sir, how are you? You looking like my brother? Ede aan. ਇਹ ਮਤਵੇਸ਼ਵਰ ਮੰਦਿਰ ਆ ਇੱਥੇ ਰਾਤ ਪਾਂਡਵਾਂ ਨੇ ਕੱਟੀ ਪਾਂਡਵਾਂ ਨੇ ਠੀਕ ਹੈ ਇਹ ਸਿੱਧ ਜੀ ਦਾ ਮੰਦਿਰ ਆ ਠੀਕ ਹੈ ਠੀਕ ਹੈ ਜਾਂਦੇ ਆ ਉਹਨਾਂ ਨੂੰ ਤਾਂ ਦੇਖ ਦਿੰਦੇ ਠੀਕ ਹੈ ਉਹ ਵੇ ਡਿੱਗਾਂ ਦੇ ਆ ਕੱਖ ਪਾਂਡਵ ਦੀ ਆਉਣ ਕੱਖ ਸ਼ਿਵਲਿੰਗ ਦੇਖ ਮਰ ਸਕਦੀ ਆ ਚਾਹੋ ਸਾਹ ਆਉਣਾ ਤੇ ਮੇਰੇ
ਆਇਓ ਆਇਓ ਅੱਲਾ ਹੰਝੂ ਪਾ ਲੈ ਆਇਆ ਜੀ ਸਾਧੂ ਸੀ ਬਸ ਮੰਮੀ ਨੂੰ ਦੱਸੋ ਸਾਥੀ ਨੇ ਦਰਦ ਹੋਇਆ ਕਿ ਪਾਣੀ ਨਾ ਪੀਓ ਜਾਦਾ ਪਾਣੀ ਹੋਇਆ ਤਾਂ ਪੀਵਾਂ ਪਾਣੀ ਪੀਵਾਂਗੇ ਫਿਰ ਪੇਟ ਦਰਦ ਹੋਣੀ ਹੈ ਵਾਲੀ ਫੈਲ ਗਈ ਗਾਇਸ ਹੁਣ ਮੈਂ ਗੱਡੀ 'ਚ ਆ ਗਈ ਮੇਰੀ ਹਾਲਤ ਇੱਕਦਮ ਖਰਾਬ ਹੋ ਗਈ ਮੇਰੇ ਚੈਸਟ 'ਤੇ ਦਰਦ ਹੁਣ ਮੈਂ ਗਈ ਅਤੇ ਮੈਨੂੰ ਨਾ ਸਾਹ ਨਹੀਂ ਆਉਣ ਦਿਆ ਸੀ ਇਸ ਕਰਕੇ ਹੁਣ ਮੈਂ ਗੱਡੀ 'ਚ ਬੈਠੀ ਏ ਸੀ ਅੱਗੇ ਘਰ ਦੇ ਰੋਟੀ ਖਾਣ ਚਲ ਗਏ ਆ ਮਤਲਬ ਲੰਗਰ ਖਾਣ ਲੱਗੇ ਆ ਮਤਲਬ ਖਾਂਦੇ ਪਏ ਆ ਅਤੇ ਮੈਂ ਇਕੱਲੀ ਬੈਠੀ ਰਹੀ ਬਾਹਰ ਗੇੜੀ ਗੁੜੀ ਲਾਉਣ ਮੈਂ ਸੰਜੂ ਦੀਪੂ ਅਸੀਂ ਨਾਲ ਚਾਹ ਪੀ ਕੇ ਆਵਾਂਗੇ ਬਾਹਰ ਤੇ ਫਾਦਰ ਸਾਹਿਬ ਮੰਨਦੇ ਨੀ ਪਏ ਕਹਿੰਦੇ ਘਰ ਪੀਓ ਚਾਹ ਅਸੀਂ ਕਹਿੰਦੀ ਅਸੀਂ ਬਾਹਰ ਪੀਣੀ ਆ ਨਾਲ ਅਸੀਂ ਰੋਂਡੀ ਰੂੰਡੀ ਲਾ ਕੇ ਆਉਣੀ ਆ ਤੂੰ ਬਹਿ ਗਏ ਕਲਿੱਪੜੀ ਬਣਾਈ ਥੋੜਾ ਟਾਈਮ ਅਸੀਂ ਬਾਹਰ ਰਹਿਣਾ ਫਿਰ ਅਸੀਂ ਚਲ ਜਾਣਾ ਘਰ ਵਾਪਸ ਫਿਰ ਉੱਥੇ ਵਲੋਗ ਦਾ ਸਮਾਪਤ ਕਰ ਦੇਣਾ ਚਲੋ ਜੀ ਸਬਰ ਕਰੋ ਗਾਇਸ ਹੁਣ ਅਸੀਂ ਸੋਫਟੀ ਖਾਣ ਆ ਗਏ ਜੇ ਪਤਾ ਨਹੀਂ ਕੀ ਕਦੀ ਜਾਂਦੇ ਸਾਨੂੰ ਸਾਫ ਜਿਹਾ ਨਹੀਂ ਆਉਂਦੇ ਆ ਕਦੀ ਅੱਗੇ ਕਦੀ ਪਿੱਛੇ ਕਦੀ ਅੱਗੇ ਉਹਨੇ ਚਾਹ ਪੀਤੀ ਆ ਹੁਣ ਚਾਹ ਦੇ ਨਾਲ ਸੋਫਟੀ ਪੀਣ ਲੱਗੇ ਉਹ ਸੋਰੀ ਖਾਣ ਲੱਗੇ ਆ ਅਤੇ ਸੋਫਟੀ ਦਾ ਚਾਹ ਦਾ ਤੁਹਾਨੂੰ ਰਿਵਿਊ ਦੇਵਾਂ ਮੈਂ ਚਾਹ ਬਹੁਤ ਹੀ ਬੇਕਾਰ ਬਣੀ ਮਤਲਬ ਜਿੱਦਾਂ ਦੀ ਮੈਨੂੰ ਪਸੰਦ ਆ ਉੱਦਾਂ ਦੀ ਨਹੀਂ ਬਣੀ ਅਤੇ ਗਾਇਸ ਹੁਣ ਤੁਹਾਨੂੰ ਮਿਲਦੇ ਹਾਂ ਆਪਾਂ ਥੋੜ੍ਹੀ ਦੇਰ ਤੱਕ ਨਿਆਣੇ ਨੇ ਬੜਾ ਦੁਖੀ ਕੀਤਾ ਇੱਕ ਮਿੰਟ ਸੋ ਗਾਇਸ ਘਰੇ ਜਾ ਕੇ ਤੁਹਾਨੂੰ ਮਿਲਦੇ ਆ ਉਹ ਗਈ ਸੋ ਗਾਇਸ ਹੁਣ ਆਪਾਂ ਵਾਪਸ ਆ ਗਏ ਹਾਂ ਟਾਈਮ ਦੇਖ ਲਓ 9 ਵੱਜ ਗਿਆ ਅਸੀਂ ਗਏ ਸੀ 8 ਵਜੇ ਅਤੇ ਗਾਇਸ ਇੱਥੇ ਪ੍ਰੋਗਰਾਮ ਦਾ ਐਂਡ ਅਤੇ ਲਾਈਕ ਸ਼ੇਅਰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਵਲੋਗ ਕਿਵੇਂ ਦਾ ਲੱਗਿਆ ਐਂਡ ਜਲਦੀ ਜਲਦੀ ਨੈਕਸਟ ਵਲੋਗ ਵੀ ਆਏਗਾ ਓਕੇ ਟਾਟਾ ਬਾਏ ਬਾਏ ਟੇਕ ਕੇਅਰ ਅੱਲਾ ਹਾਫਿਜ਼